आप ही मन चुके ने पहले एफीडेविट दे के, ठीक है जी, 25 तरीक नूं तलब कर लिया। हुण वारी जिहड़ी है उह सुखबीर बादल ते प्रकाश सिंह बादल दी होनी चाहीदी है। प्रकाश सिंह बादल आपदे 80वें जिहड़े दहाका सी उहदे अंदाज़ 'च कल प्रैस कॉन्फ्रेंस कर रहे सी, इमोशनल ब्लैकमेल कर रहे सी लोगों नूं कि तां जी राजनीति बदला लै रहे ने। राजनीतिक बदलाखोरी उदों हुंदी है जदों किसे झूठे बंदे ते, राजनीतिक जिहड़ी बदलाखोरी है उदों हुंदी है जदों किसे सच्चे बंदे ते झूठा परचा पा दो। कल बादल साहब कह रहे सी मैं गिरफ्तारी लई तैयार हाँ, तो अज हुण कांजले आए, कांजले कह रहे हैं भी यह की गल हुई भी स्टेट च जे कोई घटना हुंदी है तां मुख्यमंत्री ते परचा कर दो। हुण जम्मू कश्मीर च एड्डा वड्डा मामला होया की उत्थे प्रधानमंत्री जां मुख्यमंत्री ते? देखो गल इह है बादल साहब, ऐ नहीं करीदा हुंदा। मैनूं पता तुहाडा इह बहुत ही चलाकी वाला अंदाज है, तुसीं आपदे पुत नूं बचाउंदे फिरदे हो। तुसीं इह कहा प्रैस कॉन्फ्रेंस दे विच कि मैं कपड़े लै के आ गया है जी, मैनूं फड़ लो जी जेल च लै जाओ। इह इहनां दा पुराना अंदाज है, पहलां जथेदारां नूं इह मगर ला लैंदे सी, हुण यूथ है इन्हां नूं सारा पता है, व्हाट्सएप यूट्यूब है इन्हां नूं सारा पता है गल कित्थों शुरू होई सी, कित्थे जाके मुक्की है, कौन जिम्मेवार है, ठीक है ना। और जे किते SIT ने पूरी जिस तरीके नाल लगी हुई है इन्हां ते कोई पोलीटिकल प्रैशर ना पाया गया सरकार वल्लों, ये प्यो पुत ते सकंजा कसया गया, तां बादल साहब तुहानूं कपड़े लिजाण दी लोड़ नहीं आपदे घरों। दोषियां नूं जेल च ਵਰਦੀਆਂ ਮਿਲਦੀਆਂ ਹੁੰਦੀਆਂ ਨੇ, ਤੁਹਾਡੇ ਲਈ ਵਰਦੀ ਤਿਆਰ ਪਈ ਹੈ, ਤੁਸੀਂ ਗੁਰੂ ਸਾਹਿਬ ਦੀ ਬੇਅਦਬੀ ਕੀਤੀ। ਮਾਨ ਸਾਹਿਬ, ਇੱਕ 50 ਕਰੋੜ ਦਾ ਜਿਹੜਾ ਜੁਰਮਾਨਾ ਸੀ NGT ਨੇ ਲਾਇਆ ਸੀ ਪੰਜਾਬ ਸਰਕਾਰ ਨੂੰ, ਉਹ ਨਹੀਂ ਭਰਿਆ ਉਹਨਾਂ ਨੇ, ਉਹਦੇ ਬਾਰੇ ਕੀ ਕਹੋਗੇ? ਦੇਖੋ ਜੀ, ਇਹ ਸਰਕਾਰ, ਪਹਿਲੀ ਗੱਲ ਤਾਂ ਇਹ ਸ਼ਰਮ ਦੀ ਗੱਲ ਹੈ ਕਿ ਉਹਨੇ ਜੁਰਮਾਨਾ ਲਵਾਇਆ ਕਿਉਂ, ਉਹ ਵੀ ਪੋਲਿਊਸ਼ਨ ਨਾਲ ਰਿਲੇਟਡ ਹੈ, ਉਹ ਵੀ ਫੈਕਟਰੀਆਂ ਨਾਲ ਰਿਲੇਟਡ, ਫੈਕਟਰੀਆਂ ਦੇ ਪੋਲਿਊਸ਼ਨ ਨਾਲ ਰਿਲੇਟਡ ਹੈ। ਸੋ 50 ਕਰੋੜ ਦਾ ਜੁਰਮਾਨਾ ਲਵਾ ਕੇ ਭਰਦੇ ਨਹੀਂ, ਇੱਥੇ ਗਰੀਬ ਦਾ ਬਿੱਲ ਆ ਜੇ 10,000 ਰੁਪਈਆ ਅਤੇ ਉਹ ਬਿੱਲ ਨਾ ਭਰੇ, ਮੀਟਰ ਕੱਟ ਜਾਂਦੇ ਹੋ ਅਗਲੇ ਦਿਨ, ਜੁਰਮਾਨੇ ਲਾਉਂਦੇ ਹੋ ਅਗਲੇ ਦਿਨ। ਸਾਰੇ ਜਿਹੜੇ ਟੈਕਸ ਨੇ ਉਹ ਜਨਤਾ ਵਾਸਤੇ, ਸਾਰੀਆਂ ਸਜ਼ਾਵਾਂ ਜਨਤਾ ਵਾਸਤੇ, ਸਾਰੇ ਕਾਨੂੰਨ ਇਹਨਾਂ ਵਾਸਤੇ। ਸੋ ਇਹ ਪੰਜਾਬ ਸਰਕਾਰ ਦੀ ਨਲਾਇਕੀ ਹੈ, ਚਾਹੁੰਦਾ ਹੈ ਪੰਜਾਬ ਕੈਪਟਨ ਦੀ ਸਰਕਾਰ, ਉਹ ਐਡੇ ਐਡੇ ਵਾਅਦੇ ਕਰ ਲਏ, ਘਰ ਘਰ ਨੌਕਰੀਆਂ ਦੇ ਦਾਂਗੇ ਜੀ, ਕਰਜ਼ੇ ਮਾਫ਼ ਕਰ ਦਾਂਗੇ ਜੀ, ਮੋਬਾਈਲ ਫੋਨ ਦੇ ਦਾਂਗੇ ਜੀ, 2500 ਰੁਪਏ ਬੁਢਾਪਾ ਪੈਨਸ਼ਨ ਦੇਵਾਂਗੇ ਜੀ, 55,000 ਰੁਪਏ ਸ਼ਗਨ ਸਕੀਮ ਦੇਵਾਂਗੇ ਜੀ, ਕਿੱਥੇ ਹੈ ਜੀ? ਕਹਿੰਦੇ ਖਜ਼ਾਨਾ ਖਾਲੀ ਹੈ। ਪੰਜਾਬ ਪਹਿਲਾ ਸੂਬਾ ਦੁਨੀਆ ਦਾ ਜਿੱਥੇ ਕਰੋੜਾਂ ਰੁਪਈਏ ਖਰਚ ਕੇ ਵੋਟਾਂ ਪੈਂਦੀਆਂ ਨੇ ਤਾਂ ਕਿ ਸਰਕਾਰ ਬਣਾ ਕੇ ਇਹ ਦੱਸ ਸਕਣ ਲੋਕਾਂ ਨੂੰ ਵੀ ਖਜ਼ਾਨਾ ਖਾਲੀ ਹੈ। ਜੇ ਖਜ਼ਾਨਾ ਖਾਲੀ ਹੈ ਤਾਂ ਜਿਹੜੇ ਵਾਅਦੇ ਕਿਉਂ ਕਰਦੇ ਹੋ ਫਿਰ ਲਾਸਟ ਪ੍ਰਧਾਨ ਮੰਤਰੀ ਨਾਲ ਜਾਂ ਉੱਥੇ? ਉਹਨਾਂ ਨੂੰ ਤਾਂ ਕੋਈ ਹੱਕ ਹੀ ਨਹੀਂ ਹੈਗਾ ਜੀ, ਜਿਹੜਾ ਕੰਮ ਉਹਨਾਂ ਨੇ ਆਪ ਕੀਤੇ ਨੇ ਹੁਣ ਉਹਨਾਂ ਦਾ ਵਿਰੋਧ ਕਰੀ ਜਾਂਦੇ ਨੇ। ਉਹ ਕਹਿੰਦੇ ਅੰਮ੍ਰਿਤਸਰ ਦੇ ਵਿੱਚ ਜਿਹੜੇ ਰੇਲ ਹਾਦਸੇ ਦੇ ਵਿੱਚ ਮਾਰੇ ਗਏ ਸੀ ਲੋਕ ਦੁਸਹਿਰੇ ਵਾਲੇ ਦਿਨ, ਉਹ ਪਿਓ ਪੁੱਤ ਕਹਿੰਦੇ ਵੀ 1 ਕਰੋੜ ਰੁਪਈਆ ਤਾਂ ਸਰਕਾਰੀ ਨੌਕਰੀ ਦਿਓ ਇਹਨਾਂ ਨੂੰ। ਮੈਂ ਵੀ ਚਾਹੁੰਦਾ ਕਿ 1 ਕਰੋੜ ਰੁਪਈਆ ਤਾਂ ਸਰਕਾਰੀ ਨੌਕਰੀ ਮਿਲਣੀ ਚਾਹੀਦੀ ਹੈ, ਪਰ ਦੋਨੇ ਪਿਓ ਪੁੱਤ ਇਹ ਬਾਦਲ ਕੇ ਇਹ ਨਹੀਂ ਮੰਗ ਕਰ ਸਕਦੇ, ਕਿਹੜੇ ਮੂੰਹ ਨਾਲ ਮੰਗ ਕਰਦੇ ਨੇ ਜਦੋਂ ਇਹਨਾਂ ਦੀ ਸਰਕਾਰ ਸੀ। ਬਾਕੀ ਘਟਨਾਵਾਂ ਛੱਡ ਦਿਓ, ਇਹਨਾਂ ਦੀਆਂ ਬੱਸਾਂ ਥੱਲੇ ਆ ਕੇ ਜਿਹੜੇ ਮਰੇ ਨੇ ਉਹਨਾਂ 'ਚੋਂ ਕਿਸੇ ਨੂੰ ਇਹਨਾਂ ਨੇ 1 ਕਰੋੜ ਰੁਪਈਆ ਤਾਂ ਸਰਕਾਰੀ ਨੌਕਰੀ ਦਿੱਤੀ ਹੈ, ਜਿਹੜੇ ਪੈਸੇ ਵੀ ਦਿੰਦੇ ਰਹੇ ਨੇ ਉਹ ਸਰਕਾਰੀ ਖਜ਼ਾਨੇ 'ਚ ਦਿੰਦੇ ਰਹੇ ਨੇ, ਹਾਲਾਂਕਿ ਬੱਸਾਂ ਪ੍ਰਾਈਵੇਟ ਨੇ ਇਹਨਾਂ ਦੀਆਂ, ਇਹ ਕਿਹੜੇ ਮੂੰਹ ਨਾਲ ਮੰਗ ਕਰ ਰਹੇ ਨੇ? ਇਹ ਕਿਹੜੇ ਮੂੰਹ ਨਾਲ ਅੱਜ ਬਿਜਲੀ ਦੇ ਬਿੱਲ ਲਈ ਫਿਰਦੇ ਨੇ ਵਿਧਾਨ ਸਭਾ 'ਚ? ਆਪ ਹੀ ਤਾਂ ਇਹਨਾਂ ਨੇ ਜਿਹੜੀਆਂ ਜਿਹੜੇ ਥਰਮਲ ਪਲਾਂਟ ਨੇ ਪ੍ਰਾਈਵੇਟ, ਉਹਨਾਂ ਨਾਲ ਸਮਝੌਤੇ ਕੀਤੇ ਨੇ, ਇਹ ਕਿਹੜੇ ਮੂੰਹ ਨਾਲ ਮੰਗ ਕਰਦੇ ਨੇ? ਆਪ ਤਾਂ ਇਹ ਭੇਡੂ ਅਤੇ ਕੈਪਟਨ ਸਾਹਿਬ ਘੋੜਾ ਲਿਆਉਂਦੇ ਰਹੇ ਨੇ ਉੱਥੋਂ ਪਾਕਿਸਤਾਨ 'ਚੋਂ, ਇਹਨਾਂ ਦੇ ਘਰੇ ਜਾ ਕੇ ਦੇਖ ਲਓ, ਉਹ ਖੜੀਆਂ ਨੇ ਰਾਵੀ ਵਾਲੀਆਂ ਮੱਝਾਂ। ਸੋ ਇਹ ਸਿਰਫ ਲੋਕਾਂ ਨੂੰ ਲੜਾਉਣ ਵਾਸਤੇ ਰੱਖੇ ਹੋਇਆ ਹੈ ਬਾਦਲ ਸਾਹਿਬ ਦਾ ਅੰਦਾਜ਼ ਹੈ। ਪੰਜਾਬੀਓ, ਹੁਣ ਕੁਰਬਾਨੀਆਂ ਦੇਣ ਵਾਸਤੇ ਤਿਆਰ ਰਹੋ, ਆਪ ਨਾ ਦਿਓ ਕਦੇ ਮਾਂ ਦੇ ਪੁੱਤੋ, ਆਪ ਨਾ ਕਦੇ ਕੋਈ ਕੁਰਬਾਨੀ ਕਰਦੇ, ਲੋਕਾਂ ਨੂੰ ਮਰਵਾਈ ਜਾਓ। ਹਾਂਜੀ, ਮੈਂ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਮੈਂ ਉਹਦੇ 'ਚ ਮੰਗ ਕੀਤੀ ਹੈ ਕਿ ਇਹਨਾਂ ਤਿੰਨਾਂ ਦੇ ਪਾਸਪੋਰਟ ਜ਼ਬਤ ਕਰੋ, ਸੁਮੇਸ਼ ਸੈਣੀ, ਸੁਖਬੀਰ ਬਾਦਲ ਅਤੇ ਪ੍ਰਕਾਸ਼ ਸਿੰਘ ਬਾਦਲ, ਕਿਉਂਕਿ ਸੁਖਬੀਰ ਬਾਦਲ ਸਾਨੂੰ ਪਤਾ ਲੱਗਿਆ ਵਿਦੇਸ਼ ਭੱਜਣ ਦੀ ਤਿਆਰੀ 'ਚ ਹੈ, ਉਹ ਤੋਂ ਜੇਲ੍ਹਾਂ 'ਚ ਰਾਤਾਂ ਕੱਟੀਆਂ ਨਹੀਂ ਜਾਣੀਆਂ, ਇੰਨੀ ਸ਼ਾਹੀ ਠਾਠ ਬਾਠ ਨਾਲ ਰਹਿੰਦਾ ਉਹਦੇ ਲਈ ਬਹੁਤ ਮੁਸ਼ਕਲ ਹੋ ਜੂਗਾ। ਸੋ ਡਰਿਆ ਪਿਆ ਕਿਉਂਕਿ ਹੁਣ ਸਿਕੰਜਾ ਉੱਥੇ ਤੱਕ ਜਾਣ ਵਾਲਾ ਹੈ ਜੇ ਕੈਪਟਨ ਨੇ ਇਹਨਾਂ ਨਾਲ ਦੋਸਤੀ ਨਾ ਪੁਗਾਈ।